ਸਤਿ ਸ਼੍ਰੀ ਅਕਾਲ ਸਟੂਡੈਂਟਸ। ਲਾਸਟ ਟਾਈਮ ਆਪਾਂ ਸਟੱਡੀ ਕੀਤੇ ਸੀਗੇ 3 ਟੌਪਿਕ ਸਟੱਡੀ ਕੀਤੇ ਸੀਗੇ। ਮੇਨ ਮੈਥਡ ਆਫ ਆਰਕ ਐਕਸਟਿੰਕਸ਼ਨ, ਦੈਨ ਵੋਲਟੇਜਸ ਰਿਲੇਟਡ ਟੂ ਆਰਕ ਤੇ ਸਰਕਟ ਬ੍ਰੇਕਰ ਰੇਟਿੰਗਸ। ਸੋ ਨੈਕਸਟ ਆਪਾਂ ਅੱਜ ਤੋਂ ਕਲਾਸੀਫਿਕੇਸ਼ਨਸ ਆਫ ਸਰਕਟ ਬ੍ਰੇਕਰ ਆਪਾਂ ਪੜ੍ਹਨਾ ਵੀ ਜਿਹੜਾ ਸਰਕਟ ਬ੍ਰੇਕਰ ਹੁੰਦਾ ਉਹ ਕਿੰਨੇ ਤਰ੍ਹਾਂ ਦਾ ਹੁੰਦਾ। ਸੋ ਸਰਕਟ ਬ੍ਰੇਕਰ ਜਿਹੜਾ ਹੁੰਦਾ ਉਹਨੂੰ ਆਪਾਂ ਉਹਦੇ ਮੀਡੀਅਮ ਦੇ ਹਿਸਾਬ ਨਾਲ ਕਲਾਸੀਫਾਈ ਕਰਦੇ ਹਾਂ। ਮੀਨਸ ਕਿ ਕਿਸ ਮੀਡੀਅਮ ਦੇ ਨਾਲ ਜਿਹੜਾ ਆ ਆਪਾਂ ਆਰਕ ਨੂੰ ਖ਼ਤਮ ਕਰ ਰਹੇ ਹਾਂ ਉਹਦੇ ਬੇਸਿਸ 'ਤੇ ਹੀ ਆਪਾਂ ਜਿਹੜੇ ਆ ਅਲੱਗ-ਅਲੱਗ ਤਰ੍ਹਾਂ ਦੇ ਸਰਕਟ ਬ੍ਰੇਕਰਸ ਨੂੰ ਡਿਜ਼ਾਈਨ ਕੀਤਾ ਹੁੰਦਾ। ਫੋਰ ਐਗਜ਼ਾਮਪਲ ਜਿਹਦੇ ਵਿੱਚ ਆਪਾਂ ਆਇਲ ਸਰਕਟ ਬ੍ਰੇਕਰ ਜਿਹਦੇ ਵਿੱਚ ਆਪਾਂ ਆਇਲ ਯੂਜ਼ ਕਰਦੇ ਹਾਂ ਆਰਕ ਨੂੰ ਖ਼ਤਮ ਕਰਨ ਵਾਸਤੇ ਉਹਨੂੰ ਆਪਾਂ ਆਇਲ ਸਰਕਟ ਬ੍ਰੇਕਰ ਕਹਿ ਦਿੰਦੇ ਹਾਂ। ਜਿਹਦੇ ਵਿੱਚ ਆਪਾਂ ਏਅਰ ਯੂਜ਼ ਕਰਦੇ ਹਾਂ ਐਜ਼ ਅ ਮੀਡੀਅਮ ਟੂ ਐਕਸਟਿੰਗੁਇਸ਼ ਦਾ ਆਰਕ ਉਹਨੂੰ ਆਪਾਂ ਏਅਰ ਬਲਾਸਟ ਸਰਕਟ ਬ੍ਰੇਕਰ ਕਹਿ ਦਿੰਦੇ ਹਾਂ। ਜਿਹਦੇ ਵਿੱਚ ਆਪਾਂ ਕੋਈ ਗੈਸ ਯੂਜ਼ ਕਰ ਦਿੰਦੇ ਹਾਂ ਜਿੱਦਾਂ SF6 ਯੂਜ਼ ਕਰਦੇ ਹਾਂ ਉਹਨੂੰ ਆਪਾਂ ਕੀ ਕਹਿੰਦੇ ਹਾਂ SF6 ਸਰਕਟ ਬ੍ਰੇਕਰ। ਸੋ ਜਿਹੜਾ ਵੀ ਮੀਡੀਅਮ ਹੁੰਦਾ ਆਰਕ ਨੂੰ ਐਕਸਟਿੰਗੁਇਸ਼ ਕਰਨ ਵਾਸਤੇ ਆਪਾਂ ਯੂਜ਼ ਕਰਦੇ ਉਹਦੇ ਬੇਸਿਸ 'ਤੇ ਹੀ ਆਪਾਂ ਕੀ ਆ ਸਰਕਟ ਬ੍ਰੇਕਰ ਨੂੰ ਜਿਹੜਾ ਆ ਕਲਾਸੀਫਾਈ ਕਰ ਦਿੰਦੇ ਹਾਂ। ਸੋ ਇਹਨਾਂ ਦੇ ਵਿੱਚ ਹੀ ਸਭ ਤੋਂ ਪਹਿਲਾਂ ਜਿਹੜਾ ਸਰਕਟ ਬ੍ਰੇਕਰ ਆਪਾਂ ਸਟੱਡੀ ਕਰਨਾ ਉਹ ਹੈ ਬਲਕ ਆਇਲ ਸਰਕਟ ਬ੍ਰੇਕਰ। ਸੋ ਆ ਦੇਖੋ ਇਹ ਬਲਕ ਆਇਲ ਸਰਕਟ ਬ੍ਰੇਕਰ ਆ। ਸਾਈਜ਼ ਦੇ ਵਿੱਚ ਕਾਫੀ ਵੱਡੇ ਸਰਕਟ ਬ੍ਰੇਕਰ ਹੁੰਦੇ ਆ ਬਿਕੋਜ਼ ਟੈਂਕ ਪੂਰਾ ਜਿਹੜਾ ਹੁੰਦਾ ਆਇਲ ਦੇ ਨਾਲ ਫਿਲਡ ਹੁੰਦਾ। ਬਿਕੋਜ਼ ਨਾਮ ਹੀ ਕੀ ਹੈ ਇਹਦਾ ਬਲਕ ਆਇਲ, ਯਾਨੀ ਕਿ ਬੜੀ ਹੈਵੀ ਕੁਆਂਟਿਟੀ 'ਚ ਆਪਾਂ ਕੀ ਹੈ ਇਹਦੇ ਵਿੱਚ ਆਇਲ ਯੂਜ਼ ਕਰਦੇ ਹਾਂ ਆਰਕ ਨੂੰ ਐਕਸਟਿੰਗੁਇਸ਼ ਕਰਨ ਵਾਸਤੇ। ਸੋ ਇਹ ਸਰਕਟ ਬ੍ਰੇਕਰ ਦੇ ਵਿੱਚ ਕੀ ਹੁੰਦਾ ਜਿਹੜੇ ਕਰੰਟ ਕੈਰਿੰਗ ਕੰਟੈਕਟ ਹੁੰਦੇ ਆ ਪੂਰੀ ਤਰ੍ਹਾਂ ਇਮਰਸਡ ਹੁੰਦੇ ਆ ਇਨਸੂਲੇਟਿੰਗ ਆਇਲ ਦੇ ਵਿੱਚ ਜਿਹੜਾ ਕਿ ਬੇਸਿਕਲੀ ਟਰਾਂਸਫਾਰਮਰ ਆਇਲ ਹੁੰਦਾ। ਸੋ ਆਹ ਦੇਖੋ ਜੇ ਆਪਾਂ ਕੰਸਟਰਕਸ਼ਨਲ ਪੁਆਇੰਟ ਆਫ ਵਿਊ ਤੋਂ ਦੇਖੀਏ ਤਾਂ ਆਹ ਇਹਦੇ ਕੀ ਆ ਦੇਖੋ ਇਹ ਸਰਕਟ ਬ੍ਰੇਕਰ ਆ ਪੂਰਾ ਆਪਣੇ ਕੋਲ। ਆ ਦੇਖੋ ਇਹਦੇ ਡਾਇਗਰਾਮ ਦੇ ਵਿੱਚ ਜੇ ਆਪਾਂ ਦੇਖੀਏ ਤਾਂ ਇਹਦੇ ਵਿੱਚ ਆ ਆਪਣੇ ਕੋਲ ਬਲਕ ਆਇਲ ਸਰਕਟ ਬ੍ਰੇਕਰ ਆ ਜਿਹਦੇ ਵਿੱਚ ਆਪਾਂ ਕੀ ਕੀਤਾ ਦੇਖੋ ਆ ਇਹਦੇ ਵਿੱਚ ਸਾਰਾ ਆਇਲ ਆ ਤੇ ਆਇਲ ਦੇ ਵਿੱਚ ਹੀ ਆਪਣੇ ਜਿਹੜੇ ਆ ਦੋ ਜਿਹੜੇ ਕੰਟੈਕਟ ਹੁੰਦੇ ਇੱਕ ਫਿਕਸ ਤੇ ਇੱਕ ਮੂਵਿੰਗ ਕੰਟੈਕਟ ਜਿਹੜਾ ਇਮਰਸਡ ਆ ਇਹ ਜਿਹੜੇ ਹੁੰਦੇ ਆ ਕਰੰਟ ਕੈਰਿੰਗ ਕੰਟੈਕਟਸ ਹੁੰਦੇ ਆ ਇਹ। ਸੋ ਜਿੰਨੇ ਵੀ ਸਰਕਟ ਬ੍ਰੇਕਰ ਹੋਣਗੇ ਉਹਨਾਂ ਦੇ ਵਿੱਚ ਜਿਹੜੀ ਆ ਇਹ ਚੀਜ਼ ਕਾਮਨ ਹੋਗੀ ਕਿ ਇਹਦੇ ਵਿੱਚ ਹਮੇਸ਼ਾ ਹੀ ਇੱਕ ਫਿਕਸਡ ਕੰਟੈਕਟ ਹੋਊਗਾ ਤੇ ਇੱਕ ਹੋਊਗਾ ਮੂਵਿੰਗ ਕੰਟੈਕਟ। ਬਲਕ ਆਇਲ ਸਰਕਟ ਬ੍ਰੇਕਰ ਦੇ ਵਿੱਚ ਜਿਹੜੇ ਕੰਟੈਕਟ ਆ ਇਹ ਕੀ ਹੋਣਗੇ ਆਇਲ ਦੇ ਵਿੱਚ ਇਮਰਸਡ ਹੋਣਗੇ ਤੇ ਜਿਹੜਾ ਆਇਲ ਹੋਊਗਾ ਟਰਾਂਸਫਾਰਮਰ ਆਇਲ ਹੋਊਗਾ। ਟਰਾਂਸਫਾਰਮਰ ਆਇਲ ਜਿਹੜਾ ਹੁੰਦਾ ਇਹ ਬੇਸਿਕਲੀ ਮਿਨਰਲ ਆਇਲ ਹੁੰਦਾ ਨਾਮ ਇਹਦਾ। ਟਰਾਂਸਫਾਰਮਰ ਆਇਲ ਦਾ ਯਾਦ ਰੱਖਿਓ ਮਿਨਰਲ ਆਇਲ ਇਹੀ ਸੇਮ ਆਇਲ ਜਿਹੜਾ ਆਪਾਂ ਆਪਣੇ ਟਰਾਂਸਫਾਰਮਰ ਦੇ ਵਿੱਚ ਵੀ ਯੂਜ਼ ਕਰਦੇ ਹਾਂ ਟਰਾਂਸਫਾਰਮਰ ਠੰਡਾ ਰੱਖਣ ਵਾਸਤੇ ਤੇ ਇੰਸੂਲੇਸ਼ਨ ਪਰਪਸ ਦੇ ਵਾਸਤੇ। ਉੱਪਰ ਆਪਣੇ ਕੋਲ ਏਅਰ ਕੁਸ਼ਨ ਆ ਇਹਦਾ ਕੀ ਕੰਮ ਹੁੰਦਾ ਜਦੋਂ ਵੀ ਬਿਕੋਜ਼ ਕੰਟੈਕਟ ਅਲੱਗ ਹੁੰਦੇ ਆ ਹੀਟ ਪ੍ਰੋਡਿਊਸ ਹੁੰਦੀ ਹੈ ਜਿਹਦੇ ਕਰਕੇ ਸਰਾਊਂਡਿੰਗ ਏਰੀਆ ਜਿਹੜਾ ਆਇਲ ਹੁੰਦਾ ਉਹ ਵੀ ਗਰਮ ਹੋ ਜਾਂਦਾ। ਸੋ ਜਦੋਂ ਵੀ ਗਰਮ ਹੁੰਦਾ ਆਇਲ ਤਾਂ ਐਕਸਪੈਂਡ ਹੁੰਦਾ। ਸੋ ਉਹਦੇ ਵਾਸਤੇ ਆਪਾਂ ਉੱਪਰ ਥੋੜ੍ਹੀ ਜਿਹੀ ਜਗ੍ਹਾ ਛੱਡਣੀ ਹੀ ਪੈਂਦੀ ਆ ਆਪਾਂ ਨੂੰ ਤਾਂ ਕਿ ਜਿਹੜਾ ਆਇਲ ਆ ਗਰਮ ਹੋ ਕੇ ਉੱਪਰ ਨੂੰ ਜਿਹੜਾ ਆ ਫਿਲ ਹੋ ਸਕੇ ਉੱਪਰ ਵਾਲੀ ਜਗ੍ਹਾ 'ਚ। ਸੇਮ ਜਿੱਦਾਂ ਆਪਾਂ ਟਰਾਂਸਫਾਰਮਰ ਦੇ ਵਿੱਚ ਕੀ ਕਰਦੇ ਹਾਂ ਆਪਾਂ ਕੰਜ਼ਰਵੇਟਰ ਟੈਂਕ ਜਿਹੜਾ ਹੁੰਦਾ ਆ ਉਹਨੂੰ ਬਣਾਉਂਦੇ ਹਾਂ। ਉਹਦੇ ਵਿੱਚ ਕੀ ਹੁੰਦਾ ਜਦੋਂ ਵੀ ਆਪਣਾ ਆਇਲ ਜਿਹੜਾ ਗਰਮ ਹੋ ਜਾਂਦਾ ਤਾਂ ਉਹ ਗਰਮ ਹੋ ਕੇ ਚੀਜ਼ ਫੈਲਦੀ ਆ। ਸੋ ਉਹ ਕੀ ਹੁੰਦੀ ਆ ਜਦੋਂ ਵੀ ਆਇਲ ਜਿਹੜਾ ਆ ਸਪਰੈਡ ਕਰਦਾ ਜਾਂ ਫੈਲਦਾ ਉਹ ਕੀ ਚੱਲ ਜਾਂਦਾ ਉੱਪਰ ਜਿਹੜਾ ਆਪਣਾ ਕੰਜ਼ਰਵੇਟਰ ਟੈਂਕ ਹੁੰਦਾ ਉਹਦੇ ਵਿੱਚ ਚਲਿਆ ਜਾਂਦਾ। ਸੇਮ ਹੀ ਬਲਕ ਆਇਲ ਸਰਕਟ ਬ੍ਰੇਕਰ ਦੇ ਵਿੱਚ ਵੀ ਉਹੀ ਚੀਜ਼ ਹੁੰਦੀ ਹੈ। ਏਅਰ ਕੁਸ਼ਨ ਦੇ ਵਿੱਚ ਕੀ ਹੁੰਦਾ ਜਿਹੜਾ ਉੱਪਰ ਆਇਲ ਜਿਹੜਾ ਹੁੰਦਾ ਗਰਮ ਹੋ ਕੇ ਫੈਲਦਾ ਉਹ ਉੱਪਰ ਚਲਿਆ ਜਾਂਦਾ ਏਅਰ ਕੁਸ਼ਨ ਦੇ ਵਿੱਚ। ਸੋ ਇਹਦੇ ਵਿੱਚ ਵੀ ਕੀ ਹੁੰਦਾ ਆ ਕਰੰਟ ਕੈਰਿੰਗ ਕੰਟੈਕਟ ਜਿਹੜੇ ਹੁੰਦੇ ਇੰਸੂਲੇਟਿੰਗ ਆਇਲ ਦੇ ਵਿੱਚ ਇਮਰਸਡ ਹੁੰਦੇ ਜਿਹੜਾ ਕਿ ਟਰਾਂਸਫਾਰਮਰ ਆਇਲ ਹੁੰਦਾ ਮਿਨਰਲ ਆਇਲ ਵੀ ਕਹਿ ਦਿੰਦੇ ਇਹਨੂੰ ਆਪਾਂ। ਸੋ ਇਹਦੇ ਵਿੱਚ ਕੋਈ ਸਪੈਸ਼ਲ ਸਿਸਟਮ ਨਹੀਂ ਹੁੰਦਾ ਆਰਕ ਨੂੰ ਕੰਟਰੋਲ ਕਰਨ ਦਾ ਜਾਂ ਆਰਕ ਨੂੰ ਖ਼ਤਮ ਕਰਨ ਦਾ। ਬਟ ਇਹਦੇ ਵਿੱਚ ਕੀ ਹੁੰਦਾ ਜਿਹੜੇ ਆਪਾਂ ਕੀ ਕਰਦੇ ਜਿਹੜੇ ਕੰਟੈਕਟ ਹੁੰਦੇ ਆ ਨਾ ਉਹਨਾਂ ਨੂੰ ਆਇਲ ਦੇ ਵਿੱਚ ਹੀ ਸੈਪਰੇਟ ਕਰਦੇ ਆ। ਸੋ ਆਇਲ ਦੇ ਵਿੱਚ ਹੀ ਜਦੋਂ ਉਹਨਾਂ ਨੇ ਕੰਟੈਕਟ ਜਿਹੜੇ ਹੋਣੇ ਆ ਸੈਪਰੇਟ ਹੋਣੇ ਆ ਤਾਂ ਉਸ ਟਾਈਮ 'ਤੇ ਕੀ ਹੋਣਾ ਜਿੱਦਾਂ ਪਹਿਲਾਂ ਇਹ ਕੰਟੈਕਟ ਜਿਹੜੇ ਹੁੰਦੇ ਜੁੜੇ ਹੁੰਦੇ ਦੋਨੋਂ ਆਪਸ 'ਚ ਕੰਟੈਕਟ। ਬਟ ਜਦੋਂ ਕੋਈ ਫਾਲਟ ਆਇਆ ਫਾਲਟ ਆਉਣ 'ਤੇ ਕੀ ਹੋਇਆ ਇਹ ਦੋਨੋਂ ਕੰਟੈਕਟ ਜਿਹੜੇ ਆ ਇੱਕ ਦੂਜੇ ਤੋਂ ਅਲੱਗ ਹੋਣਗੇ। ਜਦੋਂ ਇਹ ਕੰਟੈਕਟ ਦੋਨੋਂ ਇੱਕ ਦੂਜੇ ਤੋਂ ਅਲੱਗ ਹੋਣੇ ਆ ਉਸ ਟਾਈਮ 'ਤੇ ਕੀ ਹੋਣਾ ਆ ਬਹੁਤ ਜ਼ਿਆਦਾ ਆਰਕ ਮੇਰੇ ਕੋਲ ਪ੍ਰੋਡਿਊਸ ਹੋਣੀ ਆ ਹੀਟ ਪ੍ਰੋਡਿਊਸ ਹੋਣੀ ਆ। ਸੋ ਉਹ ਜਿਹੜੀ ਹੀਟ ਆ ਉਹਨੇ ਕੀ ਕਰਨਾ ਆ ਜਿਹੜਾ ਆਇਲ ਹੋਊਗਾ ਉਹਨੂੰ ਗੈਸ 'ਚ ਕਨਵਰਟ ਕਰ ਦੇਣਾ। ਠੀਕ ਆ। ਸੋ ਉਹ ਜਿਹੜੀ ਗੈਸ ਹੁੰਦੀ ਉਹ ਐਕਚੁਅਲ ਦੇ ਵਿੱਚ ਹਾਈਡਰੋਜਨ ਗੈਸ ਜਿਹੜੀ ਹੁੰਦੀ ਆ ਉਹ ਪ੍ਰੋਡਿਊਸ ਹੁੰਦੀ ਹੈ। ਸੋ ਜਿਹੜੀ ਗੈਸ ਹੁੰਦੀ ਆ ਉਹ ਠੰਡੀ ਹੁੰਦੀ ਹੈ। ਠੀਕ ਆ। ਜਿਹੜੀ ਹਾਈਡਰੋਜਨ ਗੈਸ ਹੁੰਦੀ ਹੈ ਉਹ ਕੀ ਹੁੰਦੀ ਹੈ ਉਹ ਠੰਡੀ ਹੁੰਦੀ ਹੈ। ਉਹਦੇ ਕਰਕੇ ਕੀ ਹੈ ਕਿ ਗੈਸ ਬਬਲ ਬਣ ਜਾਂਦਾ ਆਰਕ ਦੇ ਅਰਾਊਂਡ। ਬਿਕੋਜ਼ ਦੇਖੋ ਆਇਲ ਜਿਹੜਾ ਆ ਉਹ ਵੇਪਰਾਈਜ਼ ਹੋ ਕੇ ਉਹਨੇ ਕਿ ਜਦੋਂ ਗੈਸ ਬਣਿਆ ਆਇਲ ਜਿਹੜਾ ਆ ਉਹ ਵੇਪਰਾਈਜ਼ ਹੋਇਆ ਉਹ ਗੈਸ ਬਣਿਆ ਤਾਂ ਉੱਥੇ ਕੀ ਗੈਸ ਬਬਲ ਬਣਿਆ ਜਿਹੜਾ ਉਹਨੇ ਕੀ ਕਰਨਾ ਆਰਕ ਨੂੰ ਆਟੋਮੈਟਿਕਲੀ ਕੂਲ ਡਾਊਨ ਕਰ ਦੇਣਾ ਤੇ ਜਿਹੜਾ ਮੀਡੀਅਮ ਹੋਊਗਾ ਉਹਨੂੰ ਕੀ ਕਰਨਾ ਡੀ ਆਇਓਨਾਈਜ਼ ਕਰ ਦੇਣਾ। ਡੀ ਆਇਓਨਾਈਜ਼ ਹੋਣ ਕਰਕੇ ਕੀ ਹੋਣਾ ਉੱਥੇ ਆਰਕ ਜਿਹੜੀ ਆ ਦੁਬਾਰਾ ਸਟਰਕ ਨਹੀਂ ਹੋਣੀ। ਸੋ ਇਸ ਬਿਲਕੁਲ ਸਿੰਪਲ ਜਿਹਾ ਫੰਡਾ ਜਾਂ ਸਿੰਪਲ ਜੀ ਇੱਕ ਵਰਕਿੰਗ ਹੁੰਦੀ ਆ ਕਿ ਦੋਨੋਂ ਕੰਟੈਕਟ ਜਿਹੜੇ ਆ ਇੱਕ ਦੂਜੇ ਤੋਂ ਅਲੱਗ ਹੋਇਆ ਉਸ ਟਾਈਮ ਕੀ ਹੋਇਆ ਹਾਈਟ ਪ੍ਰੋਡਿਊਸ ਹੋਈ ਜਾਂ ਆਰਕ ਪ੍ਰੋਡਿਊਸ ਹੋਈ। ਉਹ ਆਰਕ ਨੇ ਕੀਤਾ ਜਿਹੜਾ ਸਰਾਊਂਡਿੰਗ ਆਇਲ ਸੀਗਾ ਉਹਨੂੰ ਵੀ ਹੀਟ ਕੀਤਾ। ਠੀਕ ਆ। ਹੀਟ ਕਰਕੇ ਉਹਨੂੰ ਵੇਪਰਾਈਜ਼ ਕਰਤਾ ਜਿਹਦੇ ਕਰਕੇ ਕੀ ਹੋਇਆ ਉਹ ਜਿਹੜਾ ਆਇਲ ਸੀਗਾ ਉੱਤੇ ਗੈਸ ਬਣ ਗਿਆ। ਉਹ ਜਿਹੜੀ ਗੈਸ ਉਹ ਐਕਚੁਅਲ 'ਚ ਹਾਈਡਰੋਜਨ ਗੈਸ ਹੁੰਦੀ ਜਿਹੜੀ ਨੇਚਰ ਦੇ ਵਿੱਚ ਕੀ ਹੁੰਦੀ ਠੰਡੀ ਹੁੰਦੀ ਹੈ। ਸੋ ਜਿਹੜੀ ਗੈਸ ਬਣੀ ਹੈ ਜਿਹੜਾ ਗੈਸ ਬਬਲ ਬਣਿਆ ਉਹਨੇ ਕੀ ਕਰਨਾ ਸਰਾਊਂਡਿੰਗ ਆਰਕ ਜਿਹੜੀ ਆ ਉਹਨੂੰ ਠੰਡਾ ਕਰ ਦੇਣਾ। ਠੰਡਾ ਹੋਣ ਕਰਕੇ ਕੀ ਹੋਣਾ ਉਹਦਾ ਜਿਹੜਾ ਮੀਡੀਅਮ ਆ ਕੰਟੈਕਟ ਦਾ ਜਿਹੜਾ ਮੀਡੀਅਮ ਆਲੇ ਦੁਆਲੇ ਉਹ ਕੀ ਹੋਣਾ ਡੀ ਆਇਓਨਾਈਜ਼ ਹੋ ਜਾਣਾ।
ठीक है। सो डी आयोनाइज होने करके की आ आर्क जी दोबारा रीस्ट्राइक भी नहीं होनी, तो जी बनी भी आ भी आर्क जी मेरे को कूल डाउन हो जानी है। सो ये एक बेसिक जी जी है वर्किंग होंगी है, बहुत बेसिक वर्किंग है ये। कोई ये कुछ ज़्यादा मतलब कि कॉम्पलीकेशनस नहीं हैगियां इस जो ऑयल सर्किट ब्रेकर इदा के ऑयल सर्किट ब्रेकर बट एदियां भी कुछ एडवांटेजिस ते डिसएडवांटेजिस आ होया। सब तो पहले एडवांटेज तो ये आ कि ये आर्क नूं ईजीली की करता है ख़त्म कर सकता बहुत ईजीली की है, क्योंकि जो कॉन्टैक्ट होंगे ऑयल के ही इमर्सड होंगे, हमेशा ही ऑयल के इमर्सड रहते जो कॉन्टैक्ट जिन्होंने अलग होना, जिन्होंने आर्क प्रोड्यूस करनी होंगी। सो जो कॉन्टैक्ट जोड़े एक दूजे तो अलग होने आ, तो उत्थे की होना जी अपना ऑयल होंदा वो की होना गैस की फॉर्म के होना डीकंपोज हो जाना, वो गैस जी नेचर की होंगी है ठंडी होंगी है। सो सैकेंड एडवांटेज है कि ऑयल का जोड़ा होंदा कूलिंग इफैक्ट अच्छा होंदा। सो कूलिंग इफैक्ट भी अच्छा होंदा, तो हमेशा कॉन्टैक्ट इमर्सड ही रहते वो करके की है ज़्यादा हीट अपने को प्रोड्यूस नहीं होंगी। नैक्सट मेरे को हैगा थर्ड एडवांटेज, वो ये आ कि अपने को जो ऑयल होंदा आ कॉन्टैक्ट तुहानूं दस्सिया मैं पहले पॉइंट तो ही दस रहा कि जो कॉन्टैक्ट होंगे ऑयल के इमर्सड होंगे आ। सो ये करके वो तो ही थर्ड पॉइंट बनया कि द सराउंडिंग ऑयल इज़ क्लोज प्रॉक्सिमिटी टू द आर्क, यानी कि जो ऑयल आ वो आर्क के बिल्कुल नेड़े होंदा है, ठीक है ना। यानी कि आप कह सकते हैं कि ऑयल के ही आर्क प्रोड्यूस होंगी है, जिहदे करके की होंदा कूलिंग इफैक्ट जोड़ा है ना वो जल्दी हो जाता है। तो जो करंट जीरो होना उदों भी ऑयल जो होना वो नाल ही होना, तो जे रीस्ट्राइक मान लो होने की कोशिश कर रहा अपना करंट, तो वो जब वो रीस्ट्राइकिंग वोल्टेज आ रही है तो उस टाइम पर भी ऑयल जो होना वो सराउंडिंग ही होना। दैन की है जी गैस प्रोड्यूस होंगी है डीकंपोजिंग दे तो बाद वो जी होंगी हाइड्रोजन गैस होंगी जी कि नेचर के होंगी है ठंडी होंगी है। नैक्सट की है अपने को नैक्सट फिफ्थ है ऑयल एक्ट एज इंसुलेटर बिटवीन लाइव कॉन्टैक्ट एंड अर्थ टैंक विच रिड्यूसिज द ओवरऑल साइज। सो जो ऑयल होंदा वो एक तरह का इंसुलेशन का भी एक्ट करता है। आ देखो जो ऑयल है कि हुण मेरे को जो लाइव कॉन्टैक्ट आ तो जो मेरा आह आउटर बॉडी आ जां आउटर टैंक आ ये भी की है इंसुलेशन का काम कर रहा है, यानी कि जो लाइव पार्ट का जो फील्ड है जो मैगनैटिक फील्ड आ वो की है आउटर बॉडी पर इफैक्ट नहीं करूँगा, जिसके करके आउटर बॉडी च किसी भी तरह का करंट नहीं इंड्यूस होगा। क्यों नहीं होगा? क्योंकि विच ऑयल एज अ मीडियम एक्ट कर रहा है। नैक्सट मेरे को आते हैं डिसएडवांटेज सब तो मेन यही है कि जो ऑयल होंदा ना वो ईजीली इनफ्लेमेबल आ, ठीक है। ऑयल जो होंदा ईजीली इनफ्लेमेबल होंदा, बट इनफ्लेमेबल तो होंदा ही होंदा है, वो नाल की है अपने को ये बहुत ज़्यादा हैवी क्वांटिटी च भी आप इत्थे यूज़ कर रहे हैं। सो एक तरह इनफ्लेमेबल ऑयल है जिन्होंने आप बहुत हैवी क्वांटिटी च यूज़ कर रहे हैं, जिसके करके अग लगन का खतरा जो होंदा हमेशा रहिंदा ही है इस टाइप के जो सर्किट ब्रेकर होंगे उन्होंने। नैक्सट है इट मे फॉर्म है एक्सप्लोसिव मिक्सचर विद एयर, यानी कि जो भी हवा के कॉन्टैक्ट के डायरैक्ट आऊगा तो एक ही है एक्सप्लोसिव मिक्सचर भी एक तरह का बन सकता उत्थे, बहुत की है जल्दी तो बहुत तेज़ अग भी लग सकती है उत्थे। सो फस्ट तो सैकेंड पॉइंट एक दूजे नाल रिलेटिड ही ने, ठीक है। जो ऑयल आ ईजीली इनफ्लेमेबल आ, तो सैकेंड पॉइंट यह है कि वो एक्सप्लोसिव मिक्सचर जोड़ा दी तरह काम कर सकता जो एयर के कॉन्टैक्ट के आऊगा। थर्ड मेरे को डिसएडवांटेज है इट रिक्वायर मोर मेंटेनेंस, बिकॉज देखो ये की हुण ऑयल आ जिथे ऑयल आ गया वो जी टैंक आ किसी तरह की लीकेज भी आ सकती है, ठीक है। ऑयल जोड़ा आ इनू चेंज भी करना पैंदा है आपां नूं बार बार, उपरों ऑयल जोड़ा हुंदा भी बहुत ज़्यादा। सो इस करके की आ आपां नूं जोड़ा ये वाला सर्किट ब्रेकर हुंदा इहदी मेंटेनेंस बहुत ज़्यादा करनी पैंदी। इस तो इलावा एक होर तुहानूं चीज़ दस दिना मैं कि अपने ना जो पंजाब राज बिजली बोर्ड है ये ना पहला स्पैशल एक OC की पोस्ट भी होंदी सी, ऑयल क्लीनर की पोस्ट होंदी सी स्पैशल एक, वो उदों होंदी सी जो अपने ऑयल सर्किट ब्रेकर आप यूज़ करते हैं। तुसीं देख लो भी ऑयल सर्किट ब्रेकर का जोड़ा मेंटेनेंस का कितना खर्चा होंदा कि वो वास्ते आपां नूं स्पैशल एक पोस्ट भी बनानी पई सी ऑयल क्लीनर की, जिहदा यही काम होंदा सीगा कि उन्हें की करना किसी भी तरह की लीकेज चैक करनी होंदी सी ऑयल दे, ऑयल जो खराब हो गया उन्हें चेंज करना होंदा सीगा, उन्होंने दोबारा रीयूज़ करना, उन्होंने किस तरीके नाल रीयूज़ करना, ऑयल की क्वालिटी की है टाइम टू टाइम चैक करना। सो सारियां चीज़ां जिहड़ियां ना उन्होंने मेनटेन करने वास्ते ऑयल ब्रश सर्किट ब्रेकर मेनटेन कर ऑयल सर्किट ब्रेकर मेनटेन करने वास्ते एक स्पैशल पोस्ट की रिक्वायरमेंट होंदी सी जिन्हों आप ऑयल क्लीनर भी कहने सी। सो ये तो ही पता लगता कि इनू कितनी मेनटेनेंस की रिक्वायरमेंट होंदी सी जो ऑयल सर्किट ब्रेकर होंदे सीगे अपने कोल। सो ये अपने जो डिसएडवांटेज है ये कुछ इन्हों इलिमीनेट करने वास्ते ही आप किसी का बाद में एक होर सर्किट ब्रेकर इंट्रोड्यूस किया जो आप नैक्सट टाइम करांगे, ठीक है। सो इस टाइम जो अपना सिर्फ बल्क ऑयल सर्किट ब्रेकर ही है, बहुत सिंपल सर्किट ब्रेकर है, बट ये अजकल के टाइम पर आप ज़्यादा यूज़ नहीं करते। क्यों नहीं यूज़ करते? क्योंकि एक तो ये साइज़ जो होंगे बहुत ज़्यादा वड्डा होंदा, ठीक है। देखो इत्थे भी देखो डायग्राम के जोड़े एक्चुअल इमेजेस इहदियां हैगियां उहदे विच देखो साइज़ इसदा बहुत वड्डा है। साइज़ वड्डा होने करके की है इनू एक तो लैके आना जाने च बहुत मुश्किल होंदी है, ट्रांसपोर्टेशन बहुत मुश्किल है। दूसरा की है ये ऑयल हैगा, ऑयल जो होंदा है फ्लेमेबल होंदा, एक एक्सप्लोसिव की तरह भी ये काम कर सकता है,
ਤੀਸਰਾ ਇਹਦੇ ਵਿੱਚ ਡਿਸਐਡਵਾਂਟੇਜ ਇਹ ਵੀ ਆ ਜਿਹੜੇ ਤੁਹਾਨੂੰ ਦੱਸੇ ਸੀ ਕਿ ਮੇਨਟੇਨੈਂਸ ਬਹੁਤ ਜ਼ਿਆਦਾ ਰਿਕੁਆਇਰਡ ਹੁੰਦੀ ਹੈ, ਇਸ ਕਰਕੇ ਇਹਨੂੰ ਆਪਾਂ ਨਹੀਂ ਯੂਜ਼ ਕਰਦੇ। ਠੀਕ ਆ, ਸੋ ਇਹ ਸਾਰੀਆਂ ਡਿਸਐਡਵਾਂਟੇਜ ਲਿਮਿਟ ਆਪਾਂ ਲੋ ਆਇਲ ਜਾਂ ਮਿਨੀਮਮ ਆਇਲ ਸਰਕਟ ਬ੍ਰੇਕਰ ਦੇ ਵਿੱਚ ਕੀਤੀਆਂ, ਉਹ ਆਪਾਂ ਨੈਕਸਟ ਟਾਈਮ ਸਟੱਡੀ ਕਰਾਂਗੇ। ਫਿਲਹਾਲ ਤੁਸੀਂ ਇਹ ਜਿਹੜੇ ਇਹਦੇ ਨੋਟਸ ਜ਼ਰੂਰ ਬਣਾ ਲਿਓ। ਥੈਂਕ ਯੂ।